ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮਿਕਸ ਵੈਜ ਯਾਨੀ ਕਿ ਮਿਕਸ ਸਬਜੀ। ਘਰ ਦੇ ਵਿੱਚ ਹੀ ਘਰ ਦੇ ਮਸਾਲਿਆਂ ਨਾਲ ਸਿੰਪਲ ਜਿਹੇ ਤਰੀਕੇ ਨਾਲ ਮਿਕਸ ਵੈਜ ਬਣਾ ਕੇ ਤਿਆਰ ਕਰਾਂਗੇ ਜੋ ਕਿ ਢਾਬੇ और ਰੈਸਟੋਰੈਂਟ ਤੋਂ ਵੀ ਕਿਤੇ ਵਧੀਆ ਬਣੇਗੀ। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਪੰਜਾਬੀ ਵੈਜ ਮਸਾਲਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਮਿਕਸ ਸਬਜੀ ਬਣਾਉਣ ਵਾਸਤੇ ਨਾ ਆਪਾਂ ਸਭ ਤੋਂ ਪਹਿਲਾਂ ਇੱਕ ਕੜਾਈ ਦੇ ਵਿੱਚ 3 ਤੋਂ 4 ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਮੈਂ ਇੱਥੇ ਕੋਲਡ ਪ੍ਰੈਸ ਸਰੋਂ ਦਾ ਤੇਲ ਲੈ ਰਹੀ ਹਾਂ, ਸਰੋਂ ਦਾ ਯਾਨੀ ਕਿ ਸਰਸੋਂ ਦਾ ਤੇਲ। ਤੇ ਜੇਕਰ ਤੁਸੀਂ ਸਰਸੋਂ ਦਾ ਤੇਲ ਨਹੀਂ ਯੂਜ਼ ਕਰਦੇ ਤੇ ਜਿਹੜਾ ਤੇਲ ਇਸਤੇਮਾਲ ਕਰਦੇ ਉਹਦੇ ਵਿੱਚ ਸਬਜੀ ਬਣਾ ਸਕਦੇ ਹੋ। ਤੇ ਦੇਖੋ ਜੀ ਮੈਂ ਇੱਥੇ ਲਈ ਹੈ ਇਸ ਤਰ੍ਹਾਂ ਦੀ ਕੱਟੀ ਹੋਈ ਗੋਭੀ, ਠੀਕ ਹੈ ਜੀ। ਤੇ 500 ਗ੍ਰਾਮ ਦਾ ਗੋਭੀ ਦਾ ਫੁੱਲ ਲੈ ਕੇ ਨਾ ਉਹਦੇ ਟੰਡਲ ਵਗੈਰਾ ਤੋੜਨ ਤੋਂ ਬਾਅਦ ਜਿਹੜੀ ਗੋਭੀ ਬਚੀ ਹੈ ਉਹਨੂੰ ਮੈਂ ਧੋ ਕੇ ਤੇ ਇਸ ਤਰ੍ਹਾਂ ਦਾ ਕੱਟ ਲਿਆ ਹੈ। ਤੁਸੀਂ ਦੇਖ ਸਕਦੇ ਹੋ ਪੀਸਸ ਨਾ ਤੇ ਜ਼ਿਆਦਾ ਵੱਡੇ ਨੇ ਤੇ ਨਾ ਹੀ ਜ਼ਿਆਦਾ ਛੋਟੇ ਨੇ। ਤੇ ਕੱਪ ਨਾਲ ਨਾਪੀਏ ਤੇ 2 ਤੋਂ 2.5 ਕੱਪ ਗੋਭੀ ਹੈ। ਤੇ ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜੇ ਨਾ ਉਦੋਂ ਆਪਾਂ ਇਹ ਗੋਭੀ ਨੂੰ ਤੇਲ ਦੇ ਵਿੱਚ ਪਾਵਾਂਗੇ। ਤੇ ਗੋਭੀ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਵੱਡੇ ਸਾਈਜ਼ ਦਾ ਇਸ ਤਰ੍ਹਾਂ ਦਾ ਕੱਟਿਆ ਹੋਇਆ ਇੱਕ ਆਲੂ। ਤੇ ਨਾਲ ਹੀ ਮੈਂ ਲੈ ਰਹੀ ਹਾਂ ਇਸ ਤਰ੍ਹਾਂ ਦੀਆਂ ਕੱਟੀਆਂ ਹੋਈਆਂ 2 ਗਾਜਰਾਂ, ਠੀਕ ਹੈ। ਤੇ ਛੋਟੀਆਂ ਸੀ ਇਸ ਕਰਕੇ ਮੈਂ 2 ਲਈਆਂ ਨੇ, ਵੱਡੀ ਹੋਏ ਤਾਂ ਤੁਸੀਂ 1 ਲੈ ਸਕਦੇ ਹੋ। ਤੇ ਗਾਜਰਾਂ ਤੁਸੀਂ ਸੀਜ਼ਨ ਦੇ ਹਿਸਾਬ ਨਾਲ ਔਰੇਂਜ ਜਾਂ ਰੈੱਡ ਜਿਹੜੀ ਤੁਹਾਨੂੰ ਮਿਲੇ ਉਹ ਲੈ ਸਕਦੇ ਹੋ। ਵੈਸੇ ਤਾਂ ਅੱਜ ਕੱਲ੍ਹ ਔਰੇਂਜ ਗਾਜਰ ਹਰ ਸੀਜ਼ਨ 'ਚ ਮਿਲਦੀ ਹੈ, ਪਰ ਅੱਜ ਕੱਲ੍ਹ ਰੈੱਡ ਗਾਜਰ ਮਾਰਕੀਟ ਵਿੱਚ ਆ ਗਈ ਹੈ। ਪਰ ਮੇਰੇ ਕੋਲ ਔਰੇਂਜ ਸੀ, ਮੈਂ ਔਰੇਂਜ ਪਾਈ ਹੈ। ਆਪਾਂ ਬਣਾ ਰਹੇ ਹਾਂ ਮਿਕਸ ਸਬਜ਼ੀ, ਇਸ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਬੀਨਸ, ਠੀਕ ਹੈ। ਇਹ ਬੀਨਸ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਹੈ। 8 ਤੋਂ 10 ਬੀਨਸ ਲਈਆਂ ਨੇ, ਜੇ ਕੱਪ ਨਾਲ ਨਾਪੀਏ ਤੇ ਅੱਧਾ ਕੱਪ ਨੇ। ਤੇ ਇਹਨਾਂ ਨੂੰ ਨਾ ਹੁਣ ਤੇਲ ਦੇ ਵਿੱਚ ਮਿਕਸ ਕਰਕੇ ਆਪਾਂ ਗੈਸ ਦੀ ਫੁੱਲ ਫਲੇਮ ਤੇ ਨਾ ਥੋੜੀ ਦੇਰ ਭੁੰਨਾਂਗੇ, 2 ਤੋਂ 2.5 ਮਿੰਟ ਤੱਕ। ਹਜੇ ਤਾਂ ਪਹਿਲਾਂ ਇੰਨੀਆਂ ਕੀ ਸਬਜ਼ੀਆਂ ਭੁੰਨੀਆਂ ਨੇ ਤੇ ਇਹਦੇ ਵਿੱਚ ਹੋਰ ਵੀ ਸਬਜ਼ੀਆਂ ਪੈਣਗੀਆਂ, ਉਹ ਬਾਅਦ ਵਿੱਚ ਪਾਣੀਆਂ ਨੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਮੈਂ ਇੱਥੇ ਸਬਜ਼ੀਆਂ ਨੂੰ ਨਾ ਥੋੜੀ ਦੇਰ ਨੂੰ ਚਲਾਉਂਦੇ ਹੋਏ 2 ਤੋਂ 3 ਮਿੰਟ ਤੱਕ ਇਸ ਤਰ੍ਹਾਂ ਹੀ ਪਕਾ ਲਿਆ, ਯਾਨੀ ਕਿ ਖੁੱਲਾ ਬਿਨਾਂ ਢੱਕੇ ਹੋਏ। ਖੁੱਲਾ ਪਕਾਉਣ ਨਾਲ ਕੀ ਹੁੰਦਾ ਹੈ ਕਿ ਸਬਜ਼ੀਆਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਹੈ ਨਾ ਉਹ ਥੋੜਾ ਬਹੁਤ ਘੱਟ ਜਾਂਦਾ ਹੈ ਤੇ ਸਬਜ਼ੀ 'ਚ ਟੇਸਟ ਵਧੀਆ ਆਉਂਦਾ ਹੈ, ਠੀਕ ਹੈ। ਹੁਣ ਇਹਨਾਂ ਨੂੰ 2-3 ਮਿੰਟ ਪਕਾ ਲਿਆ ਨਾ ਆਪਾਂ ਖੁੱਲਾ। ਹੁਣ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਮੀਡੀਅਮ। ਤੇ ਮੀਡੀਅਮ ਫਲੇਮ ਕਰਕੇ ਨਾ ਇਹ ਸਬਜ਼ੀਆਂ ਨੂੰ ਦੇਵਾਂਗੇ ਆਪਾਂ ਢੱਕ। ਤੇ ਫਿਰ ਇਹਨਾਂ ਨੂੰ ਪਕਾਵਾਂਗੇ 50% ਤੱਕ, ਯਾਨੀ ਕਿ 50% ਪੱਕਣ ਤੱਕ ਪਕਾਵਾਂਗੇ। ਢੱਕਣ ਨਾਲ ਕੀ ਹੈ ਕਿ ਸਬਜ਼ੀਆਂ ਥੋੜੀ ਛੇਤੀ ਪੱਕ ਜਾਣਗੀਆਂ। ਮੀਡੀਅਮ ਫਲੇਮ ਤੇ 4 ਤੋਂ 5 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਇਹ ਜਿਹੜੀਆਂ ਸਬਜ਼ੀਆਂ ਨੇ ਨਾ 50% ਤੱਕ ਪੱਕ ਗਈਆਂ ਨੇ। ਔਰ ਤੁਸੀਂ ਦੇਖ ਵੀ ਸਕਦੇ ਹੋ ਕਿ ਇਹਨਾਂ ਤੇ ਹਲਕਾ ਜਿਹਾ ਕਲਰ ਆ ਗਿਆ ਹੈ ਨਾ, ਵਧੀਆ ਰੋਸਟ ਹੋ ਰਹੀਆਂ ਨੇ, ਯਾਨੀ ਕਿ ਵਧੀਆ ਪੱਕ ਰਹੀਆਂ ਨੇ। ਤੇ ਜਿਹੜੀਆਂ 4 ਤੋਂ 5 ਮਿੰਟ ਪੱਕੀਆਂ ਨੇ ਨਾ ਉਹਦੇ ਵਿੱਚ ਮੈਂ 2 ਵਾਰੀ ਇਹਨਾਂ ਨੂੰ ਚਲਾਇਆ ਵੀ ਹੈ ਤੇ ਤੁਸੀਂ ਵੀ ਜ਼ਰੂਰ ਚਲਾਇਓ। ਤੇ ਇਸ ਸਟੇਜ ਤੇ ਯਾਨੀ ਕਿ ਜਦੋਂ ਸਬਜ਼ੀਆਂ 50% ਤੱਕ ਪੱਕ ਜਾਣ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਭਰ ਕੇ ਫਰੋਜ਼ਨ ਮਟਰ। ਤੇ ਜੇ ਤੁਸੀਂ ਫਰੈਸ਼ ਮਟਰ ਲੈਂਦੇ ਹੋ ਤੇ ਉਹ ਸਬਜ਼ੀਆਂ ਦੇ ਨਾਲ ਹੀ ਪਾ ਦਿਓ ਜੀ, ਕਿਉਂਕਿ ਉਹਨਾਂ ਨੂੰ ਪੱਕਣ 'ਚ ਟਾਈਮ ਲੱਗਦਾ ਹੈ। ਤੇ ਫਰੋਜ਼ਨ ਮਟਰ ਛੇਤੀ ਪੱਕ ਜਾਂਦੇ ਨੇ, ਇਸ ਕਰਕੇ ਮੈਂ ਬਾਅਦ ਵਿੱਚ ਪਾਏ ਨੇ। ਤੇ ਮਟਰਾਂ ਦੇ ਨਾਲ ਹੀ ਆਪਾਂ ਪਾਵਾਂਗੇ ਇਸ ਤਰ੍ਹਾਂ ਦੀ ਲੰਬੀ ਕੱਟੀ ਹੋਈ 1 ਸ਼ਿਮਲਾ ਮਿਰਚ। ਤੇ ਸਬਜ਼ੀਆਂ ਜਿਹੜੀਆਂ ਨੇ ਫਿੱਕੀਆਂ ਜਿਹਾ ਨਾ ਲੱਗਣ, ਇਸ ਕਰਕੇ ਆਪਾਂ ਇਹਦੇ ਵਿੱਚ ਹਜੇ ਪਹਿਲਾਂ ਥੋੜਾ ਜਿਹਾ ਲੂਣ ਪਾਵਾਂਗੇ। 1 ਛੋਟਾ ਚਮਚ ਭਰ ਕੇ ਲੂਣ ਪਾਇਆ ਹੈ ਮੈਂ ਇਹਦੇ ਵਿੱਚ। ਥੋੜਾ ਜਿਹਾ ਬਾਅਦ ਵਿੱਚ ਤੜਕੇ 'ਚ ਵੀ ਪਾਵਾਂਗੇ, ਆਪਾਂ ਇਹਨਾਂ ਨੂੰ ਬਾਅਦ 'ਚ ਵੀ ਪਕਾਣਾ ਹੈ। ਤੇ ਹੁਣ ਮਟਰਾਂ ਨੂੰ, ਸ਼ਿਮਲਾ ਮਿਰਚ ਨੂੰ ਤੇ ਲੂਣ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਆਪਾਂ ਇਹ ਸਾਰੀਆਂ ਸਬਜ਼ੀਆਂ ਨੂੰ ਨਾ 80 ਤੋਂ 85% ਤੱਕ ਪਕਾਣਾ ਹੈ, ਖੁੱਲਾ ਹੀ। ਹੁਣ ਆਪਾਂ ਢੱਕਣਾ ਨਹੀਂ ਹੈ ਕਿਉਂਕਿ ਆਪਾਂ ਲੂਣ ਪਾ ਦਿੱਤਾ, ਇਹਦੇ ਵਿੱਚ ਲੂਣ ਦਾ ਵੀ ਮੋਇਸਚਰ ਆਏਗਾ। ਤੇ ਸਬਜ਼ੀਆਂ ਜਿਹੜੀਆਂ ਨੇ 50% ਤੱਕ ਪੱਕ ਚੁੱਕੀਆਂ ਨੇ। ਤੇ ਹੁਣ ਆਪਾਂ ਖੁੱਲਾ ਹੀ ਪਕਾਵਾਂਗੇ, ਪਰ ਥੋੜੀ ਦੇਰ ਨੂੰ ਚਲਾਉਂਦੇ ਰਵਾਂਗੇ ਤਾਂ ਕਿ ਇਹ ਨਾਲ ਨਾ ਲੱਗਣ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਏਗੀ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਤੇ ਹੁਣ ਇੱਥੇ ਦੇਖੋ ਜੀ, ਸ਼ਿਮਲਾ ਮਿਰਚ ਔਰ ਮਟਰਾਂ ਨੂੰ ਪਾਉਣ ਤੋਂ ਬਾਅਦ ਨਾ ਮੀਡੀਅਮ ਫਲੇਮ ਤੇ ਮੈਂ 4 ਤੋਂ 5 ਮਿੰਟ ਹੋਰ ਪਕਾਇਆ ਬਿਨਾਂ ਢੱਕੇ ਹੋਏ। ਤੇ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਨਾ ਇਹ 85% ਤੱਕ ਪੱਕ ਚੁੱਕੀਆਂ ਨੇ। ਤੇ ਸ਼ਿਮਲਾ ਮਿਰਚਾਂ ਤਾਂ ਬਾਅਦ 'ਚ ਪਾਈਆਂ ਨੇ ਕਿਉਂਕਿ ਇਹ ਪੱਕਣ 'ਚ ਟਾਈਮ ਘੱਟ ਲੈਂਦੀਆਂ ਨੇ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਕਿਉਂਕਿ ਆਪਣੀਆਂ ਸਬਜ਼ੀਆਂ ਵਧੀਆ ਪੱਕ ਗਈਆਂ ਨੇ ਜਿੰਨੀਆਂ ਕਿ ਆਪਾਂ ਨੂੰ ਚਾਹੀਦੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੜਾਈ 'ਚੋਂ ਕੱਢ ਕੇ ਇੱਕ ਖੁੱਲੇ ਜਿਹੇ ਭਾਂਡੇ ਵਿੱਚ ਪਾ ਲਵਾਂਗੇ। ਤੇ ਹਜੇ ਤਾਂ ਮੈਂ ਇਹਦੇ ਵਿੱਚ ਇੰਨੀਆਂ ਸਾਰੀਆਂ ਸਬਜ਼ੀਆਂ ਪਾਈਆਂ ਨੇ ਨਾ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ। ਤੇ ਇਹਨਾਂ ਤੋਂ ਇਲਾਵਾ ਵੀ ਤੁਸੀਂ ਹੋਰ ਸਬਜ਼ੀਆਂ ਪਾ ਸਕਦੇ ਹੋ, ਜਿਵੇਂ ਬਰੋਡ ਬੀਨਸ ਹੋ ਗਈਆਂ, ਮਸ਼ਰੂਮ ਹੋ ਗਏ, ਬੈਂਗਨ ਭਿੰਡੀ ਵੀ ਹੋ ਗਏ, ਉਹ ਵੀ ਪੈ ਸਕਦੇ ਨੇ। ਪਰ ਬੈਂਗਨ ਭਿੰਡੀ ਜੇ ਪਾਓਗੇ ਨਾ ਤਾਂ ਫਰਾਈ ਕਰਕੇ ਪਾਇਓ, ਨਹੀਂ ਤੇ ਸਬਜ਼ੀ ਦਾ ਟੈਕਸਚਰ ਔਰ ਸਵਾਦ ਵਧੀਆ ਨਹੀਂ ਆਏਗਾ। ਤੇ ਫਰਾਈ ਕਰਕੇ ਬੈਂਗਨ ਔਰ ਭਿੰਡੀ ਵਾਲੀ ਸਬਜ਼ੀ ਕਿਵੇਂ ਬਣਦੀ ਹੈ ਇਹਦੀ ਰੈਸਿਪੀ ਵੀ ਮੈਂ ਆਪਣੇ ਚੈਨਲ ਤੇ ਸ਼ੇਅਰ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਉਹ ਸਬਜ਼ੀ ਵੀ ਬਹੁਤ ਹੀ ਜ਼ਿਆਦਾ ਪਸੰਦ ਕੀਤੀ ਹੈ। ਤੇ ਅੱਜ ਦੀ ਜਿਹੜੀ ਸਬਜ਼ੀ ਮੈਂ ਬਣਾ ਰਹੀ ਹਾਂ ਇਹ ਬਣਾ ਰਹੀ ਹਾਂ ਥੋੜੇ ਜਿਹੇ ਤੇਲ ਵਿੱਚ, ਸਿੰਪਲ ਜਿਹੇ ਤਰੀਕੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀਆਂ ਕਿੰਨੀਆਂ ਵਧੀਆ ਲੱਗ ਰਹੀਆਂ ਨੇ, ਹੈ ਨਾ, ਬਹੁਤ ਹੀ ਕਲਰਫੁਲ। ਦੇਖਣ 'ਚ ਕਿੰਨੀਆਂ ਕਲਰਫੁਲ ਔਰ ਵਧੀਆ ਲੱਗ ਰਹੀ ਹੈ, ਖਾਣ 'ਚ ਤੇ ਸਬਜ਼ੀ ਬਹੁਤ ਹੀ ਟੇਸਟੀ ਲੱਗੇਗੀ। ਤੇ ਹੁਣ ਤੜਕਾ ਲਗਾਉਣ ਵਾਸਤੇ ਨਾ ਇਸੇ ਕੜਾਈ ਦੇ ਵਿੱਚ 2 ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਫਿਰ ਗਰਮ ਤੇਲ ਦੇ ਵਿੱਚ ਆਪਾਂ ਪਾਵਾਂਗੇ 1 ਛੋਟਾ ਚਮਚ ਜੀਰਾ,
ਜੀਰੇ ਨੂੰ ਨਾ ਚੰਗੀ ਤਰ੍ਹਾਂ ਤੜਕਾ ਲੈਣਾ ਹੈ। ਤੇ ਜਦੋਂ ਜੀਰਾ ਭੁੱਜ ਜਾਏਗਾ ਯਾਨੀ ਕਿ ਤੜਕ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਕੱਟੇ ਹੋਏ 2 ਮੀਡੀਅਮ ਸਾਈਜ਼ ਦੇ ਪਿਆਜ਼। ਤੁਸੀਂ ਦੇਖ ਸਕਦੇ ਹੋ ਪਿਆਜ਼ਾਂ ਨੂੰ ਮੈਂ ਨਾ ਤੇ ਜ਼ਿਆਦਾ ਬਰੀਕ ਕੱਟਿਆ ਤੇ ਨਾ ਹੀ ਜ਼ਿਆਦਾ ਮੋਟਾ। ਬਸ ਇਸ ਤਰ੍ਹਾਂ ਦੇ ਪਿਆਜ਼ ਕੱਟ ਕੇ ਨਾ ਤੇਲ 'ਚ ਮਿਕਸ ਕਰਕੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਪਕਾ ਲੈਣਾ ਪਹਿਲਾਂ। ਤੇ ਜਦੋਂ ਪਿਆਜ਼ ਭੁੱਜ ਕੇ ਹਲਕੇ ਜਿਹੇ ਨਰਮ ਹੋ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਅਦਰਕ ਤੇ ਹਰੀ ਮਿਰਚ ਦਾ ਇਸ ਤਰ੍ਹਾਂ ਦਾ ਕੁੱਟਿਆ ਹੋਇਆ ਪੇਸਟ। ਤੇ ਇਹ ਪੇਸਟ ਨੂੰ ਬਣਾਉਣ ਵਾਸਤੇ ਮੈਂ 2 ਹਰੀਆਂ ਮਿਰਚਾਂ, 1 ਇੰਚ ਅਦਰਕ ਤੇ 10 ਤੋਂ 12 ਤੁਰੀਆਂ ਲਸਣ ਦੀਆਂ ਲਈਆਂ ਨੇ। ਮਿਕਸ ਵੈਜ ਦੇ ਵਿੱਚ ਕੀ ਹੈ ਕਿ ਲਸਣ ਜ਼ਿਆਦਾ ਹੋਵੇ ਨਾ ਤੇ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ ਔਰ ਸਵਾਦ ਲੱਗਦੀ ਹੈ। ਤੇ ਸਾਰੀਆਂ ਚੀਜ਼ਾਂ ਯਾਨੀ ਕਿ ਹਰੀ ਮਿਰਚ, ਅਦਰਕ ਔਰ ਲਸਣ ਨੂੰ ਲੈ ਕੇ ਮੈਂ ਮਿਕਸਰ ਦੇ ਗ੍ਰਾਈਂਡਰ ਜਾਰ ਵਿੱਚ ਨਾ ਇਸ ਤਰ੍ਹਾਂ ਦਾ ਮੋਟਾ ਗ੍ਰਾਈਂਡ ਕਰ ਲਿਆ ਹੈ। ਤੁਸੀਂ ਚਾਹੋ ਤਾਂ ਕੁੱਟ ਵੀ ਸਕਦੇ ਹੋ। ਤੇ ਹੁਣ ਇਹ ਜਿਹੜਾ ਪੇਸਟ ਆਪਾਂ ਪਾਇਆ ਹੈ, ਇਹਨੂੰ ਵੀ ਆਪਾਂ ਭੁੰਨ ਲਵਾਂਗੇ ਤਾਂ ਕਿ ਕੱਚਾ ਜਿਹਾ ਸਵਾਦ ਸਬਜ਼ੀ ਦੇ ਵਿੱਚ ਨਾ ਆਵੇ। ਜਦੋਂ ਲਸਣ, ਅਦਰਕ ਦੇ ਭੁੱਜਣ ਦੀ ਵਧੀਆ ਜੀ ਖੁਸ਼ਬੂ ਆਉਣ ਲੱਗ ਪਵੇ ਨਾ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪੇਸਟ ਕੀਤੇ ਹੋਏ 4 ਮੀਡੀਅਮ ਸਾਈਜ਼ ਦੇ ਟਮਾਟਰ। ਤੇ ਟਮਾਟਰਾਂ ਨੂੰ ਨਾ ਬਿਲਕੁਲ ਫਾਈਨ ਪੇਸਟ ਕਰਨਾ ਹੈ, ਮੋਟੇ ਨਹੀਂ ਰੱਖਣੇ। ਇੱਕਦਮ ਜਿਵੇਂ ਪਿਊਰੀ ਹੁੰਦੀ ਹੈ ਨਾ, ਉਸ ਤਰ੍ਹਾਂ ਬਣ ਜਾਣੀ ਚਾਹੀਦੀ ਹੈ ਟਮਾਟਰਾਂ ਦਾ ਪੇਸਟ ਹੈ ਜਿਹੜਾ। ਤੇ ਇੱਥੇ ਤੁਸੀਂ ਬਾਜ਼ਾਰ ਦੀ ਰੈਡੀਮੇਡ ਪਿਊਰੀ ਹੈ, ਟਮਾਟੋ ਪਿਊਰੀ, ਉਹ ਵੀ ਯੂਜ਼ ਕਰ ਸਕਦੇ ਹੋ। ਉਹਦੇ ਨਾਲ ਵੀ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਦੋਨਾਂ 'ਚੋਂ ਜੋ ਤੁਹਾਨੂੰ ਅੱਛਾ ਲੱਗੇ ਉਹ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਟਮਾਟਰਾਂ ਨੂੰ ਪਕਾਵਾਂਗੇ ਪੱਕਣ ਤੱਕ, ਯਾਨੀ ਕਿ ਇਹਨਾਂ ਦਾ ਪਾਣੀ ਸੁੱਕ ਜਾਵੇ ਔਰ ਇਹ ਚੰਗੀ ਤਰ੍ਹਾਂ ਪੱਕ ਜਾਣ। ਤੇ ਮੀਡੀਅਮ ਫਲੇਮ ਤੇ ਥੋੜੀ ਦੇਰ ਪਕਾਉਣ ਤੋਂ ਬਾਅਦ ਇਹ ਜਿਹੜੇ ਟਮਾਟਰ ਨੇ ਵਧੀਆ ਪੱਕ ਚੁੱਕੇ ਨੇ। ਤੁਸੀਂ ਦੇਖ ਵੀ ਸਕਦੇ ਹੋ ਕਿ ਪਹਿਲੇ ਨਾਲੋਂ ਕਾਫੀ ਗਾੜੇ ਹੋ ਗਏ ਨੇ। ਜਿਹੜਾ ਆਪਾਂ ਪੇਸਟ ਪਾਇਆ ਸੀ ਨਾ, ਉਹ ਪੱਕ ਕੇ ਗਾੜਾ ਹੋ ਗਿਆ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰ ਦੇਵਾਂਗੇ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਿਕ ਮਸਾਲੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, 1 ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ, ਅੱਧਾ ਛੋਟਾ ਚਮਚ ਪਾਵਾਂਗੇ ਲੂਣ ਯਾਨੀ ਕਿ ਨਮਕ। ਤੇ ਲੂਣ ਜਿਹੜਾ ਆਪਾਂ ਪਹਿਲਾਂ ਸਬਜ਼ੀਆਂ ਨੂੰ ਜਦੋਂ ਸੌਤੇ ਕਰ ਰਹੇ ਸਾਂ ਜਦ ਵੀ ਪਾਇਆ, ਤੇ ਇਹ ਧਿਆਨ ਰੱਖਿਓ ਜ਼ਰੂਰ। ਤੇ ਸਬਜ਼ੀ ਦਾ ਕਲਰ ਥੋੜਾ ਵਧੀਆ ਜਿਹਾ ਆਵੇ, ਇਸ ਕਰਕੇ ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚਾਂ ਦਾ ਵੀ ਪਾਵਾਂਗੇ। ਤੇ ਸਬਜ਼ੀ ਦਾ ਸਵਾਦ ਵਧਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਕਿਚਨ ਕਿੰਗ ਮਸਾਲਾ। ਤੁਸੀਂ ਇਹਦੀ ਜਗ੍ਹਾ ਗਰਮ ਮਸਾਲਾ ਵੀ ਪਾ ਸਕਦੇ ਹੋ, ਪਰ ਕਿਚਨ ਕਿੰਗ ਮਸਾਲਾ ਪਾਉਣ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਏਗਾ, ਅਲਟੀਮੇਟ ਟੇਸਟ ਬਣੇਗਾ। ਤੇ ਹੁਣ ਇਹ ਸੁੱਕੇ ਮਸਾਲਿਆਂ ਨੂੰ ਨਾ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਗੈਸ ਦੀ ਸਿਮ ਫਲੇਮ ਤੇ ਹੀ। ਤੇ ਹੁਣ ਮੈਂ ਨਾ ਇੱਥੇ ਸੁੱਕੇ ਮਸਾਲੇ ਪਾ ਕੇ ਥੋੜੀ ਦੇਰ ਭੁੰਨ ਲਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਦੇ ਵਿੱਚੋਂ ਤੇਲ ਇੱਕਦਮ ਵੱਖਰਾ ਹੋ ਗਿਆ ਹੈ, ਯਾਨੀ ਕਿ ਸਾਡਾ ਤੜਕਾ ਜਿਹੜਾ ਹੈ ਤਿਆਰ ਹੈ। ਤੇ ਹੁਣ ਇਹ ਤਿਆਰ ਤੜਕੇ ਦੇ ਵਿੱਚ ਆਪਾਂ ਪਾਵਾਂਗੇ ਇਹ ਪਕਾਈਆਂ ਹੋਈਆਂ ਸਬਜ਼ੀਆਂ, ਜਿਹੜੀਆਂ ਆਪਾਂ 80 ਤੋਂ 85% ਤੱਕ ਪਕਾਈਆਂ ਨੇ ਨਾ। ਤੇ ਹੁਣ ਇਹ ਸਾਰੀਆਂ ਸਬਜ਼ੀਆਂ ਨੂੰ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਸ ਤਰ੍ਹਾਂ ਪਹਿਲਾਂ ਸਬਜ਼ੀਆਂ ਪਕਾ ਕੇ ਫਿਰ ਤੜਕੇ ਦੇ ਵਿੱਚ ਮਿਕਸ ਕਰੀਏ ਨਾ, ਤੇ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਸਬਜ਼ੀ ਦੇਖਣ 'ਚ ਵੀ ਵਧੀਆ ਲੱਗਦੀ ਹੈ ਔਰ ਖਾਣ 'ਚ ਵੀ, ਕਿਉਂਕਿ ਕਾਫੀ ਸਬਜ਼ੀ ਤਾਂ ਪਹਿਲਾਂ ਹੀ ਪੱਕ ਚੁੱਕੀ ਹੈ 80 ਤੋਂ 85% ਤੱਕ। ਤੇ ਜਿਹੜੀ ਥੋੜੀ ਜਿਹੀ ਕਸਰ ਹੈ ਉਹ ਹੁਣ ਪੱਕ ਜਾਏਗੀ ਜਦੋਂ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ, ਔਰ ਸਬਜ਼ੀ ਬਹੁਤ ਹੀ ਵਧੀਆ ਬਣੇਗੀ ਔਰ ਹਰ ਇੱਕ ਸਬਜ਼ੀ ਵੱਖਰੀ ਦਿਖੇਗੀ। ਇਹ ਲਓ ਜੀ, ਸਾਰੀਆਂ ਚੀਜ਼ਾਂ ਹੋ ਗਈਆਂ ਚੰਗੀ ਤਰ੍ਹਾਂ ਮਿਕਸ। ਤੇ ਹੁਣ ਗੈਸ ਦੀ ਸਿਮ ਫਲੇਮ ਤੇ ਹੀ ਢੱਕ ਕੇ ਪਕਾਵਾਂਗੇ 2 ਤੋਂ 3 ਮਿੰਟ ਤੱਕ। ਸਿਮ ਫਲੇਮ ਤੇ 3 ਤੋਂ 4 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਸਾਰੇ ਲੂਣ ਮਿਰਚ ਮਸਾਲੇ ਜਿਹੜੇ ਨੇ ਨਾ, ਉਹ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਤੇ ਨਾਲੇ ਜਿਹੜੀ ਸਬਜ਼ੀ 'ਚ ਕਸਰ ਸੀ ਉਹ ਵੀ ਪੂਰੀ ਹੋ ਚੁੱਕੀ ਹੈ। ਠੀਕ ਹੈ ਜੀ, ਤੇ ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਤੁਸੀਂ ਸਬਜ਼ੀ ਦੀ ਰੰਗਤ ਦੇਖੋ ਕਿੰਨੀ ਵਧੀਆ ਹੈ। ਤੇ ਤੁਹਾਨੂੰ ਇਹ ਸਿੰਪਲ ਜੀ ਰੈਸਿਪੀ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਮਿਕਸ ਵੈਜ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਂਦੇ ਹੋ ਇਹ ਵੀ ਮੈਨੂੰ ਜ਼ਰੂਰ ਦੱਸਿਓ ਜੀ। ਤੇ ਸਬਜ਼ੀ ਨੂੰ ਤੁਸੀਂ ਪਰੌਂਠਿਆਂ ਨਾਲ ਖਾਓ, ਬਹੁਤ ਹੀ ਗਜ਼ਬ ਦਾ ਸਵਾਦ ਆਉਂਦਾ ਹੈ। ਪਰੌਂਠਿਆਂ ਨਾਲ ਕੀ, ਪੂੜੀਆਂ ਨਾਲ ਖਾਓ, ਸਿੰਪਲ ਰੋਟੀ ਨਾਲ ਖਾਓ, ਜਾਂ ਫਿਰ ਸਾਈਡ ਡਿਸ਼ ਦੀ ਤਰ੍ਹਾਂ ਦਾਲ ਚੌਲਾਂ ਨਾਲ ਬਣਾਓ ਤਾਂ ਵੀ ਬਹੁਤ ਹੀ ਸਵਾਦ ਲੱਗਦੀ ਹੈ। ਇਹਨੂੰ ਸਬਜ਼ੀ ਨੂੰ ਬਣਾ ਕੇ ਤੁਸੀਂ ਲੰਚ ਬਾਕਸ ਵਿੱਚ ਵੀ ਪੈਕ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਵਧੀਆ ਸੁੱਕੀ ਸਬਜ਼ੀ ਹੈ। ਇਹਦੇ ਵਿੱਚ ਆਪਾਂ ਪਾਣੀ ਦਾ ਇਸਤੇਮਾਲ ਤੇ ਬਿਲਕੁਲ ਨਹੀਂ ਕੀਤਾ ਹੈ। ਤੇ ਲਓ ਜੀ, ਮਿਕਸ ਸਬਜ਼ੀ ਸਾਡੀ ਤਿਆਰ ਹੈ। ਤੇ ਛੇਤੀ ਮਿਲਦੇ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।